ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਵਿੱਚ ਕਿਸਾਨ ਯੂਨੀਅਨ ਚੜੂਨੀ ਗਰੁੱਪ ਦੇ ਜੋ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਉਹ ਸਾਡੇ ਵਿਚਕਾਰ ਪਹੁੰਚੇ ਨੇ ਤੇ ਸੰਘਰਸ਼ ਦੇ ਪਹਿਲੇ ਦਿਨ ਤੋਂ ਹੀ ਸਾਡੇ ਨਾਲ ਆ। ਅਸੀਂ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਹੁਣੇ ਵੀਰ ਜੀ ਆਪਣੇ ਕੁਝ ਵਿਚਾਰ ਦੇਣਗੇ। ਸੋ ਬਾਈ ਜੀ ਹੁਣਾਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੇ ਵਿਚਾਰਾਂ ਨਾਲ ਸਾਨੂੰ ਵਾਹਿਗੁਰੂ ਜੀ ਕੀ ਫਤਿਹ। ਮੈਂ ਚਰਨਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਚੜੂਨੀ। ਉਹ ਮੇਰਾ ਛੋਟਾ ਵੀਰ ਪਰਵਿੰਦਰ ਸਿੰਘ ਗਹਾਂ ਤੋਂ ਕੰਮ ਜਿਵੇਂ ਹੁਣ ਕਾਰਨ ਉੱਥੋਂ ਚਲੇ ਗਏ ਆ, ਉਹਨਾਂ ਨੂੰ ਜਲਦੀ ਸੀ। ਮੈਂ ਤਾਂ ਇਹੀ ਵਿਸ਼ਵਾਸ ਦਿਉਂਦਾ ਜੀ ਜਿੱਥੇ ਵੀ ਕਿਸੇ ਆਮ ਬੰਦੇ ਨਾਲ ਵੀ ਧੱਕਾ ਹੁੰਦਾ, ਇਹ ਤਾਂ ਡਰਾਈਵਰ ਭਰਾ ਸੀਗਾ ਸਾਡਾ, ਕਿਸੇ ਆਮ ਬੰਦੇ ਨਾਲ ਵੀ ਧੱਕਾ ਹੋਊ ਤੁਸੀਂ ਸਾਨੂੰ ਦੱਸੋ। ਅਸੀਂ ਉਹਦੇ ਵਾਸਤੇ ਵੀ ਬਿਲਕੁਲ ਤਿਆਰ ਉਹਦੀ ਮਦਦ ਕਰਨ ਵਾਸਤੇ ਖੜ੍ਹੇ ਹਾਂ ਜੀ 24 ਘੰਟੇ। ਕਿਸੇ ਵੀ ਇਨਸਾਨ ਦੇ ਨਾਲ ਕਿਸੇ ਦਾ ਧੱਕਾ, ਕਿਸੇ ਦਾ ਯੋਰਾ ਜਬਰੀ ਦੀਆ ਸਾਨੂੰ ਦੱਸੋ। ਇਹ ਸਾਡੇ ਡਰਾਈਵਰ ਭਰਾ ਨਾਲ ਜੋ ਹਾਦਸਾ ਮਿਲ ਦੇ ਵਿੱਚ ਹੋਇਆ, ਬਹੁਤ ਨਿੰਦਣਯੋਗ ਘਟਨਾ, ਬਹੁਤ ਮਾੜਾ ਆ। ਬਾਕੀ ਉਹ ਤੋਂ ਅਸੀਂ ਵਿਸ਼ਵਾਸ, ਮੈਂ ਤਾਂ ਇਹੀ ਤੁਹਾਨੂੰ ਸਾਰੇ ਭਰਾਵਾਂ ਨੂੰ ਵਿਸ਼ਵਾਸ ਦਿਉਂਦਾ ਵੀ ਜਿੱਦਾਂ ਚਿਰ ਤੁਸੀਂ ਭਰਾ ਸਾਡੇ ਨਾਲ ਦੇ, ਜਿੱਥੇ ਤੱਕ ਵੀ ਹੋਇਆ, ਜੇ ਸਾਡੇ ਜੁਰਮ ਵਾਧਾ ਜੁਰਮ ਨਹੀਂ ਕਰਦੇ, ਜੋ ਧਰਾਵਾਂ ਰਹਿ ਗਈਆਂ ਜਿਹੜਾ 380 ਵੀ ਨਹੀਂ ਲਾਉਂਦੇ, ਫਿਰ ਵੀ ਇਹ ਤੁਹਾਡੇ ਨਾਲ ਆ। ਜੇ ਧਰਨਾ ਦੇਣ ਦੀ ਲੋੜ ਪਊਗੀ ਤਾਂ ਧਰਨਾ ਵੀ ਦੇਵਾਂਗੇ, ਡਟ ਕੇ ਵਿਰੋਧ ਕਰਾਂਗੇ ਪ੍ਰਸ਼ਾਸਨ ਦਾ ਅਤੇ ਇਨਸਾਫ ਲੈ ਕੇ ਦੇਵਾਂਗੇ। ਮੈਂ ਇੰਨੀ ਗੱਲ ਕਹਿੰਦਾ, ਖੇਮਾ ਦਾ ਜਾਜਕ ਆ ਆਪਣੇ ਗਰੁੱਪ ਵੱਲੋਂ, ਚੜੂਨੀ ਗਰੁੱਪ ਵੱਲੋਂ, ਅਸੀਂ 24 ਘੰਟੇ ਤੁਹਾਡੇ ਨਾਲ ਆ ਜੀ। ਪੂਰੇ ਜ਼ਿਲ੍ਹੇ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕਿਸੇ ਨਾਲ ਧੱਕਾ ਹੁੰਦਾ ਸਾਨੂੰ ਦੱਸੋ। ਸਾਡੀ ਹਰ ਜ਼ਿਲ੍ਹੇ ਦੇ ਵਿੱਚ ਟੀਮ ਬੈਠੀ ਆ, ਉੱਥੇ ਹੀ ਉਹਦੀ ਮਦਦ ਕਰਨ ਵਾਸਤੇ।